ਉਤਬਾ ਮੇਰੇ ਨੇੜੇ ਆ, ਦੁਖੀਆਂ ਨੂੰ ਜਦੋਂ ਦੁਖੀ ਮਿਲ ਜਾਵਣ ਕੋਈ ਮੈਂ ਸਦਕੇ ਹੋ ਜਾਵਾਂ। ਭਾਵੇਂ ਮਲਕਾ ਸ਼ਾਮ ਆਈ ਦਿਲ ਲਈ ਡਰ ਦੱਸ, ਕੋਈ ਖ਼ਬਰਾਂ ਅਜੀਬ ਅਜੀਬ ਸੁਣੀਆਂ ਹੋਈਆਂ ਅਸ ਪਿਆ, ਉਤਬਾ ਤੇਰੀਆਂ ਅੱਖੀ ਤਰੂਣੀਆਂ ਹੋਈਆਂ, ਤੈਨੂੰ ਕਿਸੇ ਮਾਰਿਆ? ਹੁਣ ਉਹ ਵੀ ਰੋ ਪਈਏ ਤੇ ਰੋ ਕੇ ਪਿਆਦੀ, ਨਹੀਂ ਕਿਸੇ ਨਹੀਂ ਮਾਰਿਆ। ਪਿਆਦੀਏ ਨਹੀਂ ਰੁਣੀਆਂ ਅੱਖੀ ਲੁਕਦੀਆਂ, ਨਹੀਂ ਕਿਸੇ ਮਾਰੀ। ਤਾਂ ਮੈਂ ਦੱਸ, ਮੈਂ ਆ ਕੇ ਮੈਂ ਸ਼ਾਮ ਦੀ ਬੀਵੀ ਆ, ਮੈਂ ਹੁਣੇ ਬਦਲਾ ਲੈਂਦੀ ਆ, ਮਹਲ ਤੇ ਬੂਹੇ ਤੇ ਬੁਲਾ ਕੇ ਲੈਂਦੀ ਆ। ਹੁਣ ਬੇਬਸ ਰੋ ਕੇ ਪਈਆ ਦੀ ਕਿਸ ਤੋਂ ਬਦਲਾ ਲੈਣਾ ਈ, ਜਿਸ ਮੈਂ ਰਵਾਇਆ ਉਹ ਤਾਂ ਆਪ ਬਾਜ਼ਾਰ ਚ ਰਾਤ ਵਡਾ ਰੋ। ਵਾਹ ਬਈ ਵਾਹ, ਵਸਦਾ ਰਹੇ ਛਲ ਧੀਆਂ ਦੇ ਪਰਦੇ ਹੁੰਦੀ, ਜਿਸ ਮੈਂ ਰਵਾਇਆ ਉਸਦੇ ਇੱਕ ਪਾਸੇ ਬਹਿਣ ਕਹਿ ਦੇ ਇੱਕ ਪਾਸੇ। ਵਾਹ ਵਾਹ, ਸਕਿਆ ਕਿਸੇ ਨਹੀਂ ਰੁਆਇਆ। ਉਹ ਸਕਿਆ ਵਦਸ ਤੇ ਸਹੀ ਹੋਇਆ ਕੀ, ਉਹ ਸਕਿਆ ਮੈਂ ਮਹੱਲੀ ਚੋਂ ਨਿਕਲੀ ਆ, ਬਾਜ਼ਾਰ ਚ ਗੁਜ਼ਰੀ ਆ, ਮੈਂ ਕੋਈ ਕੈਦੀ ਵੇਖ। ਉਹ ਸਕਿਆ ਜੇ ਕੈਦੀ ਵੇਖੇ ਨਹੀਂ ਤਾਂ ਨਾ ਰੋ, ਕੈਦੀ ਰੋਜ਼ ਆਉਂਦੇ ਨੇ ਇੱਥੇ, ਨਹੀਂ ਇਹ ਕੋਈ ਆਮ ਕੈਦੀ। ਹੁਣ ਦੱਸਣਾ ਚਾਹੁੰਦੀ ਚੁੱਕੀ ਕਨੀਜ਼ਾਂ ਦਾ ਜੁਰਮਟ ਹੈ, ਇਹ ਰੱਬ ਦੀ ਰਜ਼ਾ ਦੇ ਕੈਦੀ ਨੇ। ਆਦੀ ਜਰਾ ਵੱਖਰੇ ਹੋ ਕੇ ਗੱਲ ਤਾਂ ਸੁਣ, ਤੂੰ ਠੰਡੇ ਸ਼ਰਬਤ ਪੀ ਰਹੀ ਹੈ, ਮਹੱਲ ਚ ਹਵਾਵਾਂ ਖੁੱਲੀਆਂ ਹੋਈਆਂ, ਦਾਈਆਂ ਤੇ ਕਨੀਜ਼ਨ, ਪਾਣੀ ਤੇ ਮਸ਼ਰੂਬ ਹਨ। ਜ਼ਰਾ ਵੱਖਰੇ ਹੋ ਕੇ ਮੇਰੀ ਗੱਲ ਸੁਣ, ਵੱਖਰੀ ਗਈ ਹੈ ਠੰਡਾ ਸਾਹ ਭਰ ਕੇ ਪਈਆ ਦੀ। ਤੇਰਾ ਮੇਰਾ ਦਾਵਾ ਆਈ ਨਾ ਵੀ ਸਾਡਾ ਮੁਰਸ਼ਦ ਹੁਸੈਨ ਬਹੁਤ ਸੋਹਣਾ ਕੁਰਾਨ ਪੜ੍ਹਦੇ ਨੇ। ਆਦੀ ਅਲਹਮਦੁਲਿਲਾ, ਕਿਹੜਾ ਵਕਤ ਯਾਦ ਕਰਾਈਏ, ਕਿੱਥੇ ਹੁਸੈਨ ਦਾ ਕੁਰਾਨ, ਕਿੱਥੇ ਸ਼ਾਮ ਦੀ ਹੈ ਨਿਜ ਹਵਾ। ਠੰਡਾ ਸਾਹ ਭਰ ਕੇ ਪਈਆ ਦੀ, ਮੈਂ ਕਾਰੀ ਵੇਖ ਆਈ ਹਾਂ ਜਿਹੜਾ ਹੁਸੈਨ ਤੋਂ ਮੰਗਲ ਵਧਾਈ ਆ। ਮਰਹਬਾ ਮਰਹਬਾ, ਠੰਡਾ ਸਾਹ ਭਰ ਕੇ ਪਈਆ ਦੀਏ, ਅਗਰ ਤੂੰ ਮੇਰੇ ਨਾਲ ਆਲੀਆ ਕੋਲ ਕੁਰਾਨ ਨਾ ਪੜਿਆ ਹੋਵਿਆ, ਮੈਂ ਤੇਰੀ ਜ਼ਬਾਨ ਕਟਵਾ ਦੇਵਾਂ। ਕੁਜਾ ਅਕਬਰ ਦਾ ਬਾਬਾ, ਕੁਜਾ ਇਹ ਕਾਰੀ, ਠੰਡਾ ਸਾਹ ਭਰ ਕੇ ਪਈਆ ਦੀ ਮਹੱਲੇ ਚ ਬੈਠੀ ਨਾ, ਜ਼ਰਾ ਬਾਜ਼ਾਰ ਚ ਆਪ ਵੰਡ ਕਰ ਲੈ, ਸਾਡਾ ਪੀਰ ਮੁਸੱਲੇ ਤੇ ਪੜਦਾ, ਇਹ ਨੇਜ਼ੇ ਦੀ ਚੁੰਝ ਤੇ ਕੁਰਾਨ। ਆਦੀਏ ਮੈਂ ਨਹੀਂ ਮੰਦੀ, ਆਦੀ ਆ ਜ਼ਰਾ ਮੇਰੇ ਨਾਲ, ਕੁਰਸੀ ਚਾਹੀਏ, ਦਾਈਆਂ ਸਿਰ ਤੇ ਰੱਖੀਏ, ਬਾਜ਼ਾਰ ਚਾਹੀਏ। ਤਾਰੀਖ ਲਿਖਦੇ ਸੀ ਭਾਈ, ਤੂੰ ਪੁੱਛੇ ਕੈਦੀ ਕਿਨ ਗਏ ਨੂੰ ਸਾਹਮਣੇ ਜ਼ਿੰਦਾਨ ਦਾ ਇਸ਼ਾਰਾ ਕੀਤਾ, ਜਿਹਦਾ ਜ਼ਿੰਦਾਨ ਦੇ ਦਰਵਾਜ਼ੇ ਦੇ ਸਾਹਮਣੇ ਆਈ ਅੰਨਾ ਸਾਹਿਬ ਕਿਤਾਬ ਲਿਖਦੇ ਨੇ, ਅਲੀ ਦੀਆਂ ਤ੍ਰੇਵੇਂ ਧੀਆਂ ਜ਼ਿੰਦਾਨ ਦੀਆਂ ਸਲਾਖਾਂ ਨੱਪ ਕੇ ਬੈਠੀਆਂ ਪਈਏ। ਲਾਹੌਰ ਅਲੀ ਮਲਿਕਾ ਦੀ ਨਿਗਾਹ ਹਕਲ ਮਾਰ ਕੇ ਪਈ ਆਦੀ, ਆਲੀਆ ਮੰਗ ਦੁਆ, ਸ਼ਾਲਾ ਭੈਣ ਮਰ ਬੰਜੀ। ਮਰਹਬਾ, ਓ ਵੇਖ ਆ ਗਈ ਏ ਜਿਹੜੀ ਮੇਰੀ ਕਨੀਜ਼ੀ ਚ ਰਹਿ ਗਈ ਆ, ਅੱਜ ਸ਼ਹਿਜ਼ਾਦੀ ਏ, ਮੈਂ ਗਾਜ਼ੀ ਦੀ ਭੈਣ। ਮਰਹਬਾ ਮਰਹਬਾ, ਹੋ ਗਈ ਮੇਰੇ ਹਿੱਸੇ ਦੀ ਮਜਲਿਸ, ਠੰਡਾ ਸਾਹ ਭਰ ਕੇ ਪਈ ਆਦੀ ਏ ਭੈਣ। ਦਰਬਾਰ ਬਾਜ਼ਾਰ ਲੱਗ ਆਈਏ, ਮੌਤ ਨਾ ਮੰਗ, ਇਹ ਵਕਤ ਵੀ ਗੁਜ਼ਰ ਗਏ ਸੀ, ਜ਼ਿੰਦਾਨ ਦੇ ਬਾਹਰੋਂ ਤੇਰਾ ਚੌਥਾ ਇਮਾਮ ਜ਼ੰਜੀਰਾਂ ਦੇ ਮੁਸੱਲੇ ਤੇ ਸਰ ਰੱਖ ਕੇ ਰਤ ਰੋਂਦੇ ਬੈਠੇ ਨੇ। ਸਾਹਮਣੇ ਆ ਕੁਤਬਾ ਦੀ ਹਿੰਦਾ ਆਈ ਆ, ਉਹ ਕਹਿਦੀ ਆਈ ਜਿਹੜਾ ਪੜਦਾ ਕੁਰਾਨ ਹੈ ਤੇ ਰੋਂਦਾ ਰੱਤ ਹੈ। ਆਦੀ ਕੁਰਸੀ ਰੱਖ, ਕੁਰਸੀ ਰੱਖੀ ਗਈ, ਸਾਦਾਤ ਮਾਫੀ ਦੀ ਵਿਆਹ, ਕੁਰਸੀ ਰੱਖੀ ਗਈ, ਕਮੀਜ਼ ਕੁਰਸੀ ਤੇ ਬਹਿ ਗਈ। ਓਏ ਮੈਂ ਸਦਕਿਆ ਅੱਲਾ ਜੋ ਬੇਨਿਆਜ਼ ਹੈ, ਜ਼ਮਾਨੇ ਦਾ ਇਮਾਮ ਮਿੱਟੀ ਤੇ, ਉਹ ਗੁਜ਼ਰਿਆ ਵੇਲਾ ਯਾਦ ਆਇਆ ਤੇ ਰੱਤ ਵਧੀ। ਸ਼ੀਆ ਸੁਨੀ ਭਾਈਓ, ਖੂਨ ਦੇ ਕਤਰਿਆਂ ਤੇ ਪਈਏ ਹਿੰਦਾਂ ਦੀ ਨਿਗਾਹ, ਕੁਰਸੀ ਤੇ ਬੈਠੀ ਤੜਪ ਗਈ ਹੈ। ਉਤਬਾਦੀ ਮੈਂ ਤਾਂ ਆਖਿਆ ਨਹੀਂ, ਇਹ ਆਮ ਕਹਿੰਦੀ ਨਹੀਂ, ਇਹ ਕੋਈ ਰੱਬ ਦੀ ਰਜ਼ਾ ਦੇ ਕਹਿੰਦੀ। ਹੁਣ ਰੁਣੀ ਕਿਉਂ ਹੈ, ਠੰਡਾ ਸਾਹ ਭਰ ਕੇ ਪਈ ਆਦੀ, ਇਹ ਲੱਗਦਾ ਹੈ ਕਿਸੇ ਇਤਨਾ ਮਾਰਿਆ ਇਹਦਾ ਜਿਗਰ ਖਿਸ ਗਿਆ ਹੈ। ਮਰਹਬਾ ਮਰਹਬਾ, ਲੋਕ ਪਾਣੀ ਰੋਂਦੇ ਨੇ, ਰੱਤ ਵੱਡਾ ਰੋਂਦਾ, ਹੱਟ ਨਾ ਜ਼ਰਾ, ਜਿਸ ਵੇਲੇ ਦੀ ਇਸ ਦੇ ਸਾਹਮਣੇ ਕੁਰਸੀ ਤੇ ਬੈਠੀ ਆ, ਮੇਰਾ ਹਾਂ ਪਿਆ ਲਾਉਂਦਾ, ਮੇਰੀ ਮਰਜ਼ੀ ਹੈ ਮੈਂ ਇਸ ਨੂੰ ਸਲਾਮ ਕਰਾਂ। ਇਹ ਸਰ ਚਾਵੇ, ਕੁਰਾਨ ਸੋਹਣਾ ਪਿਆ ਪੜਦਾ, ਅਗਰ ਇਸ ਕੁਰਾਨ ਮਦੀਨੇ ਵਾਲਿਆਂ ਤੋਂ ਸਿੱਖਿਆ, ਮੈਂ ਹੁਣੇ ਇਸ ਦੀਆਂ ਰੱਸੀਆਂ ਬੇੜੀਆਂ ਤਾਓ ਲਹਾ ਦੇ ਸਾਂ, ਮੰਗ ਦੁਆ ਸ਼ਾਲਾ ਪੀਰਾਂ ਨੂੰ ਖੈਰ ਹੋਵੇ। ਹੱਟ ਨਾ ਜ਼ਰਾ, ਮੈਂ ਸਲਾਮ ਕਰਾਂ, ਇਸ ਦੀ ਕੰਡ ਜ਼ਖਮੀ, ਇਸ ਦੀ ਗਰਦਨ ਜ਼ਖਮੀ, ਇਸ ਦੇ ਹੱਥ ਪੈਰ ਜ਼ਖਮੀ, ਲੱਗਦਾ ਬੜੇ ਹੀ ਮਾਰਿਆ ਨੇ। ਉਹ ਹਾਏ ਕਰਕੇ ਰੋਣ ਵਾਲਿਆ, ਬੁਰਕੇ ਚੋਂ ਹਿੰਦਾ ਹੱਥ ਕੱਢੇ, ਮਾਤਮੀ ਨਾਲ ਹੁਣ ਗੱਲ ਮੱਥੇ ਤੇ ਰੱਖੇ, ਕੈਦੀ ਮੇਰਾ ਸਲਾਮ, ਮੇਰੇ ਇਮਾਮ ਦੇ ਰੱਤ ਵੱਧ ਪਈ, ਸਯਾਦਾ ਦਾ ਦਾਈ ਅੰਮਾ ਨਾਰਾਜ਼ ਨਾ ਹੋਵੇ, ਇੱਕ ਵਾਰੀ ਵਾਲੀ ਸਲਾਮ। ਵਾਹ ਬਾਈ ਵਾਹ, ਵਸਦਾ ਰਹੇ ਵਸਦਾ ਰਹੇ। ਆਏ ਕਰਕੇ ਰੋਵਣ ਵਾਲਿਆ, ਦਾਈ ਦਾ ਨਾਮ ਮੈਂ ਹੱਥ ਬਨ ਕੇ ਆਦੀ ਕਹਿਦੀ ਆ, ਮੈਂ ਸਜਾਦ ਦੀ ਦਾਈ ਆ। ਵਾਹ ਬਾਈ ਵਾਹ, ਮਰਹਬਾ ਬਿਸਮਿਲ੍ਲਾ। ਆਵਾਜ਼ ਆਉਂਦਾ ਹੈ, ਮੈਂ ਅਕਬਰ ਦੀ ਦਾਈਆ, ਮੈਂ ਆਉਣ ਦੀ ਦਾਈਆ, ਮੈਂ ਮੁਹੰਮਦ ਦੀ ਦਾਈਆ, ਮੈਨੂੰ ਦਾਈ ਨਾ ਛੱਡੇ, ਸਯਦਾ ਦਾ ਸਲਾਮ ਵਲਵਲਾ।
اس علاقے والے یار میری ہندا سلام کردی رہیے سجا دی رات ودی رہیے میری ماتمی نال گل تڑپ کے آدھی کہہ دیا میں سلام کرے نہیں تیری رات ود دیے سیادہ دہکے گل دا جواب دے مندری کتھوں لئی آئی جنم صاحب دے رب دی سمجھے مندری دا نام ہے رو کے آدھی کل ڈیگر دا ٹائم شمر لوٹا لی گاڑ واہ واہ رو کے آدھی کہہ دیا ایک مندری آئی دو خون آلے نکے نکے دو رائے جڑے بھینا دے بھرا بیٹھو دوراں دا نام آیا سکینہ رو کے آدھی اکبر دی جان کان بنوائے مرحبا مرحبا وسنا رہے تڑپے سجا ہاتھ بن کے آدھی کہہ دیا تیرا وطن کہڑا سیادہ دن روا شریفہ تو اجڑ ونجن تا وطن نہیں پوچھیں دے کربلا ہو جانی اگلے جملے تے تڑپ کے آدھی کہہ دیا میرا ہاں بھی الہند ہے سیادہ دے جگر سمال کہہ دی دا وطن مدینہ تو سن کے ہائے کیتی ہے ہندا منہ پرنے جھن پیا دی اتبا کرسی ہٹا متا پیر ناراض ہائے میری ماتمی نال گل سنبھلی ہوئی چادر سنبھال کے آدھی کہہ دیا تیرا محلہ کہڑا ہے جہاں دے مذہب وچ ماتم جائز سیادہ دا نروا کہہ دی دا محلہ ہے بنو ہاشم گھبرا گئی دو قدم اگاں ودھ کے آدھی اللہ دے ناں تے دسا اکبر دی داڑھی لتھی ہے جہاں دے مذہب وچ ماتم جائز خون روکیا دے ساڈی اکبر کمار او تروڑ گیا میرا ہو گیا چما نتبائے سیادہ دے بازار چٹرنا مرحبا کوئی دیر لگی ہے کوئی دیر لگی ہے مظلوم دے غم وچ رون تے آئے کر کے رون والے گل ختم ہوئی ہندا زندان دے ٹر پئی چھوڑ دتیاں دویاں گلا کہہ دیا خون کیوں ادا رونے سیادہ دے بازار ہائے ہائے بازار خون روا گئے تڑپ کے سیادہ دے ناراض ہیں رو کے آدھی کہہ دیا منگ دعا انشاءاللہ میرے پیراں نو خیر ہوئے رو کے آدھی اگلی گل مرداں تو نہیں کسے کہہ دین بی بی تو انج پوچھ دیاں بڑا وڈا ماتم دا جملہ ہے جے پہنچ گیا جڑا اشارہ دے نہیں رونا او بھی تڑپ کے ہائے کرسی اجے ہندا زندان اچ نہیں آئی بھر جائیاں دے سامنے علی بادشاہ دی دھی زخمی ہاتھ بدھین رو رو کے پیا دی کوئی نہ دسے میں زینب بی بی آدھی میں ویکھنا چاہنی ہاں بھراواں دے بعد میں کیڈی غریب آئے کر کے رون والے ہندا زندان چاہیے ہاتھ پیر کمدین بیبیاں تواڈے قافلے دی سردار کیڑی ہے ساریاں لیا تو اشارہ کیتا ہے پرانے ازادار بیٹھو جیڈی بڑھڑی شاگردہ ہو جاوے استاد لہجے تو نہیں بھل دی ماتمی نال گالے آلیا دے سامنے آکے پیا دیے کہہ دین بی بی میری شین زخمی سر چاہ کے آدھیے جیو میری دھی ہندہ موت پیٹ کے آدھیے میں تا ہندہ شالہ تو زینب نا بی بی آدھی غازی دی بھینا اکبر دی ماں یا زہرا اوکھی دعا منگی آواز آندا منگ دعا انشاءاللہ زینب نہ ہوئے بی بی آدھی من پہچان میں غازی دی شائنا رو کے آدھی ہے جے تو زینب ہے میں کیویں منا اوندے لاکھ اقبال آئیں اگر آلیاں ہیں میں تیرا امتحان گھندیاں بی بی آدھی نروا مسلمانہ میرے وڈے امتحان گھنے
روکیا دیے جدا میں کوفہ قرآن پڑھ دیا ہے میں قرآن چاہواں سات قدم دور ہوا قرآن پرواز کریا جے تو علی دی دھی زینب میں قرآن منگواواں اے سلا کے آلیا شام دیا دیواراں ہل گئی قرآن تلیاں تیرا کیا دی اللہ دا کلام انشاءاللہ بھول دیا ہوا اے زینب نہ ہوئے ماتمی نال گل قرآن پرواز کیتا اے زینب وال کھولین قرآن پہلا چکر لایا علی دی دھی جھولی بنائی ہے رو کیا دی اللہ تیریاں زبراں بچائی مرحبا سینے تے ہاتھ مار کیا کھائے علی دی دھی تیرا پردہ آواز آند لہیا میں زینب او ماتمی جوانوں قرآن دے ورک ورک چو آواز آیا انما یرید اللہ لیذھبا سارے شیعہ جوان جے پرسا ماتم دا دیو تگلا بند پڑ جا ہندا سر وہ چادر لہائی امج شاہ جی جند وے سونے دیا تارا ہائن علی دیا ترے وے دھیاں دا سر کجی آئے آلیہ نپدی رہیے ہندا دربار دو بھج پئیے بھج دی وی آئیے وال کھلین دی آئیے بزار چو رش ہٹ رائے جیرے ویلے دربار چاہیے یزید کمینا شرابیا لکھ دائی دیوی دے کھلے وال ڈٹھن تخت لتھائے تماچا مار کے آدھے چادر کی دے میری غیرت مسلائے غیرت نام آئے ہندا موت پیٹ کے آدھے او ویلے غیرت کین گئی ہایا جد آئی ہائی تھی زہرا دی بازار دے وچ تسا پیدل ٹوری اتے ملکہ شرا مہیا دی روکیا دی تسا چادر لوٹ لئی